जिन गरीब अनाथ राख ली होए सब हर की करो उस तट जिन गरीब अनाथ राख ली होए जिन गरीब अनाथ राख ली होए जय कार करो दुनिया का जयकार कियो धर मियां का पापी को दंड दियो। आज उन्हां धर्मियां दी जय जयकार हो रही है संसार विच जिन्हां ने पापियां नूं दंड दिता। संसार विच समय समय ते पापियां दा जुल्मियां दा अत्याचार होया निरंकार किसी ना किसी दे रूप विच अवतीत्र होया ते उन्हां पापियां नूं दंड दिता। संसार विच रावण पैदा होया ते इस नूं दंड देण वास्ते राम दा अवतरित होया। कंस ते अनेक कौरव पैदा होए जिन्हां ने पाप कमाए ते कृष्ण भगवान दा अवतार होया। कलयुग विच इन्हां पापियां दी गिनती इन्नी वध गई कि निरंकार नूं आप अवतरित होना पिया गुरु नानक दे रूप विच। साडे दसवां गुरुआं ने इन्हां पापियां दा संहार करन वास्ते तलवार भी चुकी, बाणी दी शक्ति राही इन्हां पापियां दा संहार कीता। ते हुण अज दे समें विच गुरु दा खालसा जो गुरु दी टेक लेके गुरु दे आदर्शां ते चल के दसां गुरुआं दे गुरु गोबिंद सिंह महाराज दे लाडले खालसे जिन्हां दे सरूप विच आप मालक ने उन्हां नूं बख्शिश कीती है कि जदों मेरे दर्शन करने हो खालसे दे विच मेरे दर्शन करना। वो खालसा अज उन्हां पापियां नूं सौदा लाने वास्ते तैयार बर तैयार है। ऐसे ही गुरु के खालसे भाई सुखदेव सिंह जी सुखा, भाई हरजिंदर सिंह जी जिंदा, जिन्हां ने पापियां नूं सौदा लाया, जिन्हां ने जुल्म कमाया, गरीबां ते मजलूमां ते अत्याचार किया। समय की सरकार जदों जदों भी आपां देखदे हां कि तखत ते जो जो ताकतवर होया उसने होर मनावटी धर्मां नूं खत्म करन दी कोशिश कीती। औरंगजेब आया उसने होर धर्मां नूं खत्म करन दी कोशिश कीती, बड़ी कोशिश कीती,
पर अखीर विच हार के चला गया। इसी तरीके नाल अंग्रेज भी आए हिंदुस्तान विच, सिखा ने सब तो वध कुरबानी की इस देश नूं आजाद करन वास्ते। 80% तो वध जो कुरबानियां हन साढ़े सिखां दियां हन इस देश नूं आजाद करन वास्ते, ते अज उसे देश विच सानूं गुलाम बनाया जा रहा है। जिन्हां सिखां दे सीस ते इस देश दी आज़ादी है, उन्हां ही सिखां नूं खत्म करन वास्ते, निस्तो नाबूद करन वास्ते जो अज तखत ते बैठे ने सरकारां, वो तत्पर हन। किसी ना किसी रूप विच, किसी ना किसी तरीके नाल, अनेक ही तरीके अपना के मैनोरिटी नूं खत्म करन दी कोशिश की जा रही है, जिन्हां दे सीस ते इह देश आज़ाद होया। बॉर्डरां ते भी सब तो पहला अगे सिखां नूं कीता जांदा है। कोई मुसीबत की घड़ी आ जाती है, सिखां नूं अगे कीता जांदा है, ते उन्हां ही सिखां नूं जिन्हां दी सरप्रस्ती विच इह आज़ादी की सांस लैंदे ने अपने देश विच, ते अपने देश के अंदर उन्हां नूं खत्म कीता जांदा है। अनेक ही तरीके नाल आपां देखदे हां पंजाब विच की हालात हन। कदे सरकार हथियारां नाल इन्हां नूं खत्म करन दी कोशिश कीती, ते हुण नशे वेच वेच के नौजवान सिखां नूं खत्म करन दी कोशिश कीती जा रही है, जो अपने हक्कां दी मंग करदे हन कि असी इस देश दे वासी, इस देश नूं आज़ाद कराउण वास्ते साडियां कुरबानियां हन, सानूं अपने हक चाहीदे हन, सानूं दोहरी नागरिकता जां दूजा दर्जा ना दित्ता जावे, सानू बराबर के अधिकार दिते जाण, जो एक मनुख नूं, जो एक मानव का अधिकार है अपने देश विच फकर नाल अपने धर्म विच जीण दा सानू अधिकार दिता जावे, इन्हां अधिकारां दी मंग करदे आ। पर सरकारां नूं इह नागवारा है, किसी ना किसी तरीके नाल इन्हां नूं खत्म कर दिता जावे माइनोरिटी नूं। सो इस चीज़ का बदला साढ़े सिखां ने लिया, तो लैंदे रहणगे, अनेक ही तरीके वरतावे अपनाते हैं जो अज की जुलमी सरकार है। अज भी आप देखते हाँ किस तरीके नाल किसानों नूं रौंदिया जा रहा है, पंजाब विच अनेक ही तरीके अपनाती है सरकार। पर अज आप याद करिए उन्हां सिंघां नूं जिन्हां ने शहीदी दित्ती, उन्हां दे मार्ग ते सानूं चलण दा यतन करना चाहिए। महाराज ने सानूं संत ते सिपाही बनाया है, सिर्फ संत बन के ही आपां इस जुल्म दा टाकरा नहीं कर सकते, सानू तलवार चुकनी पेगी, तलवार चुकनी लाजमी है। जो कहते हैं कि सिखां नूं तलवार नहीं चुकनी चाहिए, उन्होंने उन्होंने इतिहास याद दिलाया जाए कि राम ने रावण नूं गलां नाल नहीं खत्म किया, तलवार चुकी सी, हथियार चुकिया सी, ते कृष्ण भगवान ने कौरवां नूं जां कंस नूं कोई गलां नाल नहीं मार मुकाया। जिन्हां दे धार्मिक ग्रंथ हैं गीता जां रामायण, इसी आधार ते लिखी हुई है कि जदों भी कोई जुल्मी का जोर वध जावे तो संतां नूं तलवार चुकनी पैंदी है। इसे तरीके नाल गुरु गोबिंद सिंह महाराज ने सानूं सिखाया, जिते संत बनना सिपाही बनना है, असी कोई माड़ा क्रम नहीं करते, तलवार चुकते हाँ जुल्म नूं खत्म करन वास्ते, किते जुल्म करन वास्ते नहीं। साढ़े सिंघां ने, संत जरनैल सिंह होर अनेक ही सिंघां ने जो तलवार चुकी, हथियार चुके, सिर्फ अपने हक्कां दी मंग वास्ते, किसी ते जुल्म करन वास्ते नहीं, जुल्म नूं मिटाउण वास्ते, ਇਹ ਦੱਸਣ ਵਾਸਤੇ ਕਿ ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਹਾਂ, ਸਾਡੀਆਂ ਕੁਰਬਾਨੀਆਂ ਹਨ, ਸਾਡੇ ਨਾਲ ਇਹ ਦੋਹਰਾ ਵਿਵਹਾਰ ਨਾ ਕੀਤਾ ਜਾਵੇ। ਸੋ ਮਾਲਕ ਜੀ ਕਿਰਪਾ ਕਰਨ, ਇਹਨਾਂ ਸ਼ਹੀਦਾਂ ਦੀ ਸ਼ਹੀਦੀ ਸਾਡੇ ਮਨ 'ਚ ਸਦਾ ਵੱਸਦੀ ਰਹੇ, ਸਾਡੇ ਮਨ ਹਿਰਦੇ ਸਦਾ ਤਤਪਰ ਰਹਿਣ ਜ਼ੁਲਮ ਦੇ ਖਿਲਾਫ਼ ਖੜ੍ਹੇ ਹੋਣ ਦੀ। ਅੱਜ ਆਪਾਂ ਸਾਰਿਆਂ ਨੇ ਇੱਕਜੁੱਟ ਹੋ ਕੇ ਕਿਸਾਨਾਂ ਦੇ ਖਿਲਾਫ਼ ਜੋ ਕਾਲਾ ਕਾਨੂੰਨ ਬਣਿਆ ਹੈ ਸਰਕਾਰ ਦਾ, ਖਾਸਕਰ ਪੰਜਾਬ ਨੂੰ ਖਤਮ ਕਰਨ ਵਾਸਤੇ, ਕਿਉਂਕਿ ਪੰਜਾਬ ਦੀ ਖੇਤੀ ਨਾਲ ਹੀ ਇੰਡੀਆ ਦੀ ਇਕਨੋਮੀ ਚੱਲਦੀ ਹੈ, ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਸਿੱਖਾਂ ਨੂੰ, ਗਰੀਬ ਕਿਸਾਨਾਂ ਨੂੰ ਖਤਮ ਕਰ ਦਿੱਤਾ ਜਾਵੇ, ਅਨੇਕਾਂ ਹੀ ਤਰੀਕੇ ਇਹ ਸਰਕਾਰ ਅਪਣਾਉਂਦੀ ਹੈ। ਪਰ ਸਾਨੂੰ ਲੋੜ ਹੈ ਇੱਕਜੁੱਟ ਹੋਣ ਦੀ, ਇੱਕਜੁੱਟ ਹੋ ਕੇ ਤਾਕਤ ਨਾਲ ਆਪਾਂ ਇਸ ਜੁਰਮ ਦਾ ਟਾਕਰਾ ਕਰੇ, ਜ਼ਰੂਰ ਸਾਨੂੰ ਕਾਮਯਾਬੀ ਮਿਲੂਗੀ, ਮਹਾਰਾਜ ਦੇ ਆਦੇਸ਼ਾਂ 'ਤੇ ਚੱਲਾਂਗੇ। ਸਭ ਨਿਰੰਕਾਰ ਦੇ ਚੱਲਣ 'ਚ ਕਰੀ ਅਰਦਾਸ, ਕਰਨ ਵਾਲਾ ਸਭ ਨਿਰੰਕਾਰ ਹੈ, ਮਾਲਕ ਸਾਨੂੰ ਸਿਰਫ਼ ਸ਼ਕਤੀ ਬਖਸ਼, ਸੱਚੇ ਮਾਰਗ ਦੇ ਚੱਲਣ ਦੀ ਆਪਾਂ ਇਹ ਅਰਦਾਸ ਕਰੀਏ, ਤਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜੀ।
सत्य पावे
ਸੱਚੇ ਭਾਵੇ ਗੁਰੂ ਦੇ ਧਰਮ ਤੇ ਚੱਲਣ ਵਾਸਤੇ ਤਿੱਖੀ ਤਲਵਾਰ ਤੇ ਚੱਲਣ ਦੇ ਬਰਾਬਰ ਹੈ। ਗੁਰੂ ਜੇ ਸੀਸ ਦੀ ਵੀ ਮੰਗ ਕਰੇ
ਤੈਂ ਗੁਰਸਿੱਖ ਸਦਾ ਤਤਪਰ ਰਵੇ। ਸੀਸ ਦੇਣ ਵਾਸਤੇ ਗੁਰੂ ਦੇ ਧਰਮ ਦੇ ਮਾਰਗ ਦੇ ਚੱਲਦਿਆਂ ਜੇ ਲੋੜ ਪਵੇ ਕਿਸੇ ਦੀ ਭਲਾਈ ਵਾਸਤੇ ਤਾਂ ਆਪਣੀ ਜਾਨ ਕੁਰਬਾਨ ਕਰਨ ਵਾਸਤੇ ਸਦਾ ਖਾਲਸਾ ਤਤਪਰ ਤਿਆਰ ਰਹਿੰਦਾ ਹੈ। ਇਸੇ ਨੂੰ ਕਹਿੰਦੇ ਹਨ ਸਤਿਗੁਰ ਆਗੇ। ਸੀਸ ਭੇਟ ਦੇ ਸਤਿਗੁਰ ਦੇ ਆਦਰਸ਼ਾਂ 'ਤੇ ਚੱਲਦੇ ਹੋਏ, ਸੱਚਾਈ ਦੇ ਚੱਲਦੇ ਹੋਏ ਜੇ ਕਿਸੇ ਨੂੰ ਆਪਣੀ ਜਾਨ ਦੀ ਕੁਰਬਾਨੀ ਵੀ ਦੇਣੀ ਪਵੇ ਖਾਲਸੇ ਨੂੰ ਤਾਂ ਸਦਾ ਤਤਪਰ ਰਹਿਣਾ ਚਾਹੀਦਾ। ਇਹੀ ਸਾਨੂੰ ਸਿਖਾ ਗਏ ਹਨ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ ਅਤੇ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ। ਗੁਰੂ ਕੇ ਲਾਡਲੇ ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੇ। ਸੋ ਗੁਰਮੁਖ ਪਿਆਰੇ ਆਪ ਸੰਗਤਾਂ ਨੇ ਦਰਸ਼ਨ ਕਰਨਗੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨਗੇ, ਸ਼ਰਧਾ ਦੇ ਫੁੱਲ ਅਰਪਿਤ ਕਰਨਗੇ। ਆਓ ਉਹਨਾਂ ਪਾਸੋਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਅਤੇ ਉਹਨਾਂ ਦੇ ਵਿਚਾਰ ਸੁਣਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਪਿਆਰੀ ਗੁਰੂ ਸਵਾਰੀ ਸਤਸੰਗਤ ਜੀ ਸ਼ਹੀਦਾਂ ਦੇ ਵਾਰਸੋ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਹੋ ਕਿ ਪਰਸੋਂ ਰੋਜ਼ ਤੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਤੁਰਕੀ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਅੱਜ ਨਿਰਵਿਘਨਤਾ ਸਹਿਤ ਭੋਗ ਪਏ ਹਨ। ਉਪਰੰਤ ਪਹਿਲਾਂ ਬੱਚਿਆਂ ਨੇ ਕੀਰਤਨ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ, ਉਸ ਤੋਂ ਬਾਅਦ ਭਾਈ ਸਾਹਿਬ ਹੋਰਾਂ ਨੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਕੀਰਤਨ ਕੀਤਾ ਹੈ। ਸੋ ਤੁਸੀਂ ਬਹੁਤ ਹੀ ਪਿਆਰ ਦੇ ਨਾਲ ਸਰਵਣ ਕਰ ਰਹੇ ਸੀ। ਸਿਰਫ ਦਸ ਚੰਦ ਕੁ ਮਿੰਟਾਂ ਦੇ ਲਈ ਤੁਹਾਨੂੰ ਉਹਨਾਂ ਸ਼ਹੀਦਾਂ ਦੀ ਯਾਦ ਦੇ ਨਾਲ ਜੋੜਨ ਦਾ ਯਤਨ ਕਰੇਗਾ। ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਸਿੱਖ ਕੌਮ ਦਾ ਇਤਿਹਾਸ ਮਾਣ ਮੱਤਾ ਇਤਿਹਾਸ ਹੈ। ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਕੌਮ ਦੇ ਵਿੱਚ ਸ਼ਹੀਦੀ ਦਾ ਮੁੱਢ ਬੰਨਿਆ। ਉਪਰੰਤ ਗੁਰੂ ਤੇਗ ਬਹਾਦਰ ਜੀ ਨਾ ਜਾਣੇ ਕਿੰਨੇ ਕੁ ਸ਼ਹੀਦਾਂ ਨੇ ਇਸ ਇਤਿਹਾਸ ਨੂੰ ਦੁਹਰਾਇਆ ਅਤੇ ਸਾਨੂੰ ਜੀਵਨ ਜਾਚ ਦੱਸੀ, ਸ਼ਹੀਦੀ ਦੇਣ ਦੀ ਤ੍ਰਿਪਤ ਦੱਸੀ ਅਤੇ ਉਸੇ ਹੀ ਸ਼ਹਾਦਤਾਂ ਨੂੰ ਦੁਹਰਾਉਂਦਿਆਂ ਹੋਇਆਂ ਸਾਡੇ ਕੌਮੀ ਸ਼ਹੀਦਾਂ ਨੇ ਉਸ ਇਤਿਹਾਸ ਕੋਲੋਂ ਸਿੱਖਦਿਆਂ ਹੋਇਆਂ ਆਪਣੀਆਂ ਜਾਨਾਂ ਦੀ ਅਹੁਤੀ ਦਿੱਤੀ, ਕੁਰਬਾਨੀਆਂ ਦਿੱਤੀਆਂ ਅਤੇ ਇਹ ਵੱਖ ਵੱਖ ਟਾਈਮਾਂ ਦੇ ਉੱਤੇ ਦਿੱਤੀਆਂ। ਜੇਕਰ ਇਸ ਇਤਿਹਾਸ ਨੂੰ ਗਾਉਣਾ ਚਾਹੀਏ ਜਾਂ ਲਿਖਣਾ ਚਾਹੀਏ ਜਾਂ ਕਹਿਣਾ ਚਾਹੀਏ ਤਾਂ ਸਾਲਾਂ ਬੱਧੀ ਟਾਈਮ ਵੀ ਜਿਹੜਾ ਉਹ ਥੋੜ੍ਹਾ ਹੋਵੇਗਾ। ਬਹੁਤ ਹੀ ਵਿਸ਼ਾਲ ਅਤੇ ਮਾਣ ਮੱਤਾ ਇਤਿਹਾਸ ਹੈ। ਇਸੇ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆ ਜੋ ਜ਼ਾਲਮ ਸਰਕਾਰਾਂ ਨੇ ਉਹਨਾਂ ਨੇ ਸਿੱਖ ਕੌਮ ਨੂੰ ਅਤੇ ਪੰਜਾਬ ਨੂੰ ਖਤਮ ਕਰਨ ਦੀਆਂ ਅਣਥੱਕ ਕੋਸ਼ਿਸ਼ਾਂ ਕੀਤੀਆਂ, ਅਨੇਕਾਂ ਵਾਰ ਕੋਸ਼ਿਸ਼ਾਂ ਕੀਤੀਆਂ। ਇਤਿਹਾਸ ਦੱਸਦਾ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ ਤਾਂ ਉਸ ਟਾਈਮ ਅੰਗਰੇਜ਼ ਇੰਡੀਆ ਦੇ ਉੱਤੇ ਬਹੁਤ ਹਿੱਸੇ ਦੇ ਉੱਪਰ ਕਾਬਜ਼ ਹੋ ਚੁੱਕੇ ਸਨ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਮੰਗ ਕੀਤੀ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਆਪਣਾ ਸਾਜੋ ਸਮਾਨ ਲੈ ਕੇ ਅਫਗਾਨਿਸਤਾਨ ਦੀ ਧਰਤੀ ਵੱਲ ਨੂੰ ਕੂਚ ਕਰਨਾ ਹੈ, ਸਾਨੂੰ ਸਿਰਫ ਥੋੜ੍ਹਾ ਜਿਹਾ ਰਾਹ ਦਿੱਤਾ ਜਾਵੇ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਹੀ ਦੂਰ ਦ੍ਰਿਸ਼ਟੀ ਦੇ ਨਾਲ
ਅਤੇ ਬਿਲਕੁਲ ਸਾਫ਼ ਨੀਅਤ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਤੇ ਕਿਹਾ ਕਿ ਤੁਹਾਡੇ ਨਾਪਾਕ ਪੈਰ ਨਾਪਾਕ ਇਰਾਦੇ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਕਦੇ ਵੀ ਨਹੀਂ ਪੈ ਸਕਣਗੇ। ਅੰਗਰੇਜ਼ਾਂ ਨੇ ਉਸ ਦਿਨ ਤੋਂ ਪੰਜਾਬ ਦੇ ਪ੍ਰਤੀ ਮਨ ਦੇ ਵਿੱਚ ਜਿਹੜਾ ਵੈਰ ਵਿਰੋਧ ਸੀ ਉਹ ਹੋਰ ਤਿੱਖਾ ਕਰ ਲਿਆ ਤੇ ਇਸ ਨੂੰ ਵੰਡਣ ਦੀਆਂ ਜੋ ਸਾਜ਼ਿਸ਼ਾਂ ਸਨ ਉਹਨਾਂ ਨੇ ਹੋਰ ਡੂੰਘੀਆਂ ਕਰ ਲਈਆਂ। ਇਸੇ ਚੀਜ਼ ਦਾ ਹੀ ਨਤੀਜਾ ਸੀ ਕਿ ਜਦੋਂ 1947 ਦੇ ਵਿੱਚ ਵੰਡ ਹੁੰਦੀ ਹੈ ਤਾਂ ਪੰਜਾਬ ਜੋ ਕਿ ਬਹੁਤ ਹੀ ਗੁਰੂਆਂ ਪੀਰਾਂ ਦੀ ਧਰਤੀ ਸੀ ਜਿੱਥੇ ਗੁਰੂਆਂ ਪੀਰਾਂ ਨੇ ਆ ਕੇ ਆਪਣਾ ਦੱਸਿਆ ਸਭ ਕੁਛ, ਉਸ ਨੂੰ ਦੋ ਹਿੱਸਿਆਂ ਦੇ ਵਿੱਚ ਕਰ ਦਿੱਤਾ ਗਿਆ। ਉਸ ਤੋਂ ਉਪਰੰਤ ਤੁਸੀਂ ਉਸ ਤੋਂ ਪਹਿਲਾਂ ਇਤਿਹਾਸ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਵੀ ਮੁਗਲ ਆਉਂਦੇ ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਲੁੱਟ ਖਸੁੱਟ ਕੀਤੀ ਤੇ ਜੇਕਰ ਉਸ ਨੂੰ ਕਿਸੇ ਨੇ ਟੱਕਰ ਦਿੱਤੀ ਤਾਂ ਉਹ ਮਾਣ ਸਿਰਫ ਤੇ ਸਿਰਫ ਬਹਾਦਰ ਪੰਜਾਬੀਆਂ ਨੂੰ ਬਹਾਦਰ ਸਿੱਖਾਂ ਦੇ ਹਿੱਸੇ ਹੀ ਆਉਂਦਾ ਹੈ। ਬੜਾ ਹੀ ਮਾਣ ਮੱਤਾ ਇਤਿਹਾਸ ਹੈ। ਅੱਜ ਅਸੀਂ ਉਸ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ। ਸਾਡੀ ਨੌਜਵਾਨੀ ਉਸ ਇਤਿਹਾਸ ਨੂੰ ਭੁੱਲਦਿਆਂ ਹੋਇਆਂ ਅੱਜ ਜਿਹੜੇ ਉਹਨਾਂ ਦੇ ਲੋਕ ਗਾਇਕ ਹਨ ਉਹਨਾਂ ਨੂੰ ਆਪਣੇ ਵੱਡੇ ਸਮਝਦੇ ਹਨ, ਉਹਨਾਂ ਤੋਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਨ। ਉਹ ਭੁੱਲ ਜਾਂਦੇ ਹਨ ਕਿ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਭਾਈ ਤਰਨ ਸਿੰਘ ਜੀ, ਸ਼ਹੀਦ ਭਾਈ ਮਨੀ ਸਿੰਘ ਜੀ ਸ਼ਹੀਦਾਂ ਦੇ ਵਾਰਸ ਹਾਂ। ਇੱਥੇ ਇਤਿਹਾਸ ਨੂੰ ਹੀ ਅੱਗੇ ਲੈ ਕੇ ਜਾਈਏ ਤਾਂ ਹਿੰਦੁਸਤਾਨ ਦੀ ਸਰਕਾਰ ਨੇ ਉਸ ਤੋਂ ਬਾਅਦ ਵੀ ਇਸ ਪੰਜਾਬ ਦੇ ਦੀ ਅਣਖ ਨੂੰ, ਇਸਦੇ ਮਾਣ ਮੱਤੇ ਇਤਿਹਾਸ ਨੂੰ, ਇਸ ਵਿਰਸੇ ਨੂੰ ਖਤਮ ਕਰਨ ਦੀਆਂ ਅਣਥੱਕ ਕੋਸ਼ਿਸ਼ਾਂ ਕੀਤੀਆਂ, ਪਰ ਪੰਜਾਬੀ ਹਮੇਸ਼ਾ ਹੀ ਇਸ ਦੇ ਅੱਗੇ ਡਟ ਕੇ ਖੜਦੇ ਰਹੇ। ਭਾਵੇਂ ਉਹ ਐਮਰਜੈਂਸੀ ਦਾ ਟਾਈਮ ਸੀ ਅਤੇ ਉਸ ਤੋਂ ਬਾਅਦ 1984 ਦੇ ਵਿੱਚ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਅਤੇ ਹੋਰ 37 ਇਤਿਹਾਸਕ ਗੁਰਦੁਆਰਿਆਂ ਦੇ ਉੱਪਰ ਹਮਲਾ ਕਰਕੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ। ਸਿੱਖ ਕੌਮ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। 84 ਦੇ ਵਿੱਚ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਕੀਤਾ ਗਿਆ। ਸਿੱਖ ਕੌਮ ਨੂੰ ਸਬਕ ਸਿਖਾਉਣ ਦੇ ਵਾਰ ਵਾਰ ਜਿਹੜੇ ਉਹਨਾਂ ਦੇ ਮਨਸੂਬੇ ਹਨ ਉਹ ਵਾਰ ਵਾਰ ਦੁਹਰਾਉਂਦੇ ਰਹੇ, ਪਰ ਸਿੱਖਾਂ ਨੇ ਵੀ, ਬਹਾਦਰ ਪੰਜਾਬੀਆਂ ਨੇ ਵੀ ਆਪਣਾ ਉਹ ਮਾਣ ਮੱਤਾ ਇਤਿਹਾਸ ਦੁਹਰਾਇਆ। ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਵਾਲੇ ਜਿੰਨੇ ਵੀ ਅੱਜ ਤੱਕ ਦੋਸ਼ੀ ਆਏ ਸਨ ਉਹਨਾਂ ਨੂੰ ਸਿੱਖਾਂ ਨੇ ਨਹੀਂ ਬਖਸ਼ਿਆ, ਉਸੇ ਤਰ੍ਹਾਂ ਹੀ ਸਿੱਖਾਂ ਨੇ ਜੋ ਇੰਦਰਾ ਗਾਂਧੀ ਸੀ ਉਸ ਨੂੰ ਵੀ ਨਹੀਂ ਬਖਸ਼ਿਆ। ਅਤੇ ਉਸ ਟਾਈਮ ਦਾ ਜੋ ਭਾਰਤ ਦਾ ਜਮੈਲ ਸੀ ਉਸ ਨੂੰ ਪੂਨੇ ਜਾ ਕੇ ਸਾਡੇ ਬਹਾਦਰ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ, ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹਾਂ, ਉਹਨਾਂ ਨੇ ਉਸ ਜਨਰਲ ਵੈਦਿਆ ਨੂੰ ਪੂਨੇ ਜਾ ਕੇ ਮਾਰ ਕੇ ਉਸ ਦਰਬਾਰ ਸਾਹਿਬ ਉੱਪਰ ਹੋਏ ਹਮਲੇ ਦਾ ਬਦਲਾ ਲਿਆ। ਇੱਥੇ ਹੀ ਬਸ ਨਹੀਂ, ਜਿਨ੍ਹਾਂ ਲੋਕਾਂ ਨੇ ਲਲਿਤ ਮਾਕਨ, ਅਰਜਨ ਦਾਸ ਅਤੇ ਹੋਰ ਕਾਤਲ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਸਾਡੇ ਮਾਸੂਮ ਸਿੱਖਾਂ ਦੇ ਗਲਾਂ ਦੇ ਵਿੱਚ ਪੈਰ ਪਾਏ ਅਤੇ ਪਵਾਏ, ਉਹਨਾਂ ਨੂੰ ਅੱਗ ਦੇ ਵਿੱਚ ਸਾੜਿਆ, ਉਹਨਾਂ ਦਾ ਬਦਲਾ ਵੀ ਸ਼ਹੀਦ ਭਾਈ ਹਰਜਿੰਦਰ ਸਿੰਘ ਅਤੇ ਸ਼ਹੀਦ ਭਾਈ ਸੁਖਦੇਵ ਸਿੰਘ ਨੇ ਦਿੱਲੀ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਅਤੇ ਆਪਣੇ ਉਹਨਾਂ ਭਰਾਵਾਂ ਦਾ ਬਦਲਾ ਲਿਆ ਜੋ ਦਿੱਲੀ ਦੇ ਵਿੱਚ ਉਸ ਟਾਈਮ ਇਸ ਸਰਕਾਰ ਨੇ ਕਤਲ ਕਰ ਦਿੱਤੇ ਸਨ। ਉਸ ਤੋਂ ਅੱਗੇ ਜੇ ਚਲੇ ਜਾਈਏ ਤਾਂ ਦੇਖੋ ਉਹਨਾਂ ਮਹਾਨ ਯੋਧਿਆਂ ਦੀ ਕੁਰਬਾਨੀ, ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਜੱਜ ਦਿੰਦਾ ਹੈ ਤਾਂ ਉਸ ਜੱਜ ਦਾ
ਉਹ ਬਹਾਦਰ ਸੂਰਮੇ ਬਰਫੀ ਦੇ ਨਾਲ ਮੂੰਹ ਮਿੱਠਾ ਕਰਵਾਉਂਦੇ ਹਨ ਤੇ ਜਦੋਂ ਪਰਿਵਾਰ ਫਾਂਸੀ ਦੇ ਅਖੀਰਲੇ ਟਾਈਮ ਤੇ ਉਹਨਾਂ ਨੂੰ ਮੁਲਾਕਾਤ ਕਰਨ ਦੇ ਲਈ ਜਾਂਦਾ ਹੈ ਤਾਂ ਉਹਨਾਂ ਦੀਆਂ ਸਖ਼ਤ ਹਦਾਇਤਾਂ ਸਨ ਪਰਿਵਾਰ ਨੂੰ ਕਿ ਸਾਡੀ ਸ਼ਹਾਦਤ ਤੋਂ ਬਾਅਦ ਸਾਡੀ ਕੁਰਬਾਨੀ ਦਾ ਮੁੱਲ ਨਾ ਵਟਿਆ ਜਾਵੇ। ਦੂਸਰੀ ਗੱਲ ਕਿ ਸਾਡੇ ਸ਼ਹੀਦ ਹੋਣ 'ਤੇ ਕੋਈ ਵੀ ਪਰਿਵਾਰ ਦਾ ਮੈਂਬਰ ਸੋਗ ਨਾ ਮਨਾਵੇ, ਸਗੋਂ ਖੁਸ਼ੀ ਦੇ ਜਕਾਰੇ ਲਾਏ ਜਾਣ ਅਤੇ ਚੜ੍ਹਦੀ ਕਲਾ ਦੇ ਵਿੱਚ ਰਿਹਾ ਜਾਵੇ। ਇੱਥੋਂ ਤੱਕ ਭਾਈ ਹਰਜਿੰਦਰ ਸਿੰਘ ਜਿੰਦਾ ਅਤੇ ਸੁਖਦੇਵ ਸਿੰਘ ਸੁੱਖਾ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਇਹ ਕਿਹਾ ਕਿ ਜਦੋਂ ਸਾਡਾ ਸੰਸਕਾਰ ਕਰੋ ਤਾਂ ਸਾਡੇ ਸੰਸਕਾਰ ਦੇ ਟਾਈਮ 'ਤੇ ਇੱਕ ਦੂਜੇ ਨੂੰ ਵਧਾਈਆਂ ਅਤੇ ਘੋੜੀਆਂ ਗਾਈਆਂ ਜਾਣ। ਮੇਰੀ ਥੋੜ੍ਹਾ ਕਿਹਾ ਇੱਕ ਵਾਰ ਸੁਭਾਗ ਮਿਲਿਆ ਕਿ ਮਾਤਾ ਗੁਰਨਾਮ ਕੌਰ ਜੀ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਦੇ ਮਾਤਾ ਉਹਨਾਂ ਦੇ ਦਰਸ਼ਨ ਹੋਏ ਤਾਂ ਮੈਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਦੇ ਵਿੱਚ ਇਹ ਵਿਚਾਰ ਵੀ ਉਹਨਾਂ ਨਾਲ ਸਾਂਝਾ ਕੀਤਾ ਕਿ ਮਾਤਾ ਜੀ ਵਾਕਿਆ ਹੀ ਤੁਹਾਨੂੰ ਇਹ ਗੱਲ ਉਹਨਾਂ ਵੀਰਾਂ ਨੇ ਆਖੀ ਸੀ। ਅਤੇ ਮਾਤਾ ਨੇ ਬੜੇ ਹੀ ਮਾਣ ਦੇ ਨਾਲ ਇਹ ਗੱਲ ਆਖੀ, ਹਾਂ ਪੁੱਤ ਤੇਰੇ ਵੀਰਾਂ ਨੇ ਇਹ ਗੱਲ ਆਖੀ ਸੀ ਕਿ ਜਦੋਂ ਸਾਡੀ ਸ਼ਹਾਦਤ ਹੋਵੇ ਉਸ ਟਾਈਮ ਅੱਥਰੂ ਨਹੀਂ ਵਹਾਉਣੇ, ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ ਅਤੇ ਉਸ ਟਾਈਮ ਘੋੜੀਆਂ ਗਾਉਣੀਆਂ ਨੇ ਅਤੇ ਅਸੀਂ ਗਾਈਆਂ। ਤੁਸੀਂ ਸਾਰੇ ਪੁੱਤਾਂ ਵਾਲੇ ਹੋ, ਭਰਾਵਾਂ ਵਾਲੇ ਹੋ, ਕਦੇ ਉਸ ਟਾਈਮ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਓ ਕਿ ਜਦੋਂ ਇੱਕ ਪੁੱਤ ਦਾ ਸੰਸਕਾਰ ਮਾਂ ਪਿਓ ਕਰਦੇ ਹੋਣ ਅਤੇ ਉਸ ਟਾਈਮ ਘੋੜੀਆਂ ਗਾਉਣੀਆਂ, ਖੁਸ਼ੀਆਂ ਮਨਾਉਣੀਆਂ ਕਿੰਨਾ ਕੁ ਲੋਕਾਂ ਦੇ ਹਿੱਸੇ ਆਇਆ ਹੈ। ਪਰ ਉਹ ਮਾਨਮੱਤਾ ਇਤਿਹਾਸ ਉਹਨਾਂ ਵੀਰਾਂ ਨੇ ਦੁਹਰਾਇਆ। ਫਿਰ ਉਹਨਾਂ ਨੇ ਆਪਣੇ ਪਰਿਵਾਰ ਨੂੰ ਇਹ ਵੀ ਕਿਹਾ ਕਿ ਜਦੋਂ ਲਾਸਟ ਦਿਨ ਦੀ ਜਿਹੜੀ ਉਹਨਾਂ ਦੀ ਮੁਲਾਕਾਤ ਆਪਣੇ ਪਰਿਵਾਰ ਦੇ ਨਾਲ ਹੋਈ ਸੀ ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਦਾ ਜਿਹੜਾ ਸਾਡਾ ਸ਼ਡਿਊਲ ਹੋਊਗਾ, ਰਾਤ ਨੂੰ 10 ਤੋਂ 12 ਵਜੇ ਤੱਕ ਅਸੀਂ ਆਰਾਮ ਕਰਾਂਗੇ, 12 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ 12 ਤੋਂ 3 ਵਜੇ ਤੱਕ ਨਿਤਨੇਮ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਹੱਥੀਂ ਦਹੀਂ ਜਮਾਇਆ ਸੀ, ਅਸੀਂ ਦਹੀਂ ਖਾਵਾਂਗੇ, ਮੁੜ ਕੇ ਕੇਸਰੀ ਦਸਤਾਰੇ ਸਜਾ ਕੇ ਚੋਲੇ ਪਾ ਕੇ ਕਮਰ ਕੱਸਾ ਸਜਾਵਾਂਗੇ ਅਤੇ ਉਹਨਾਂ ਦੀ ਇੰਤਜ਼ਾਰ ਕਰਾਂਗੇ ਕਿ ਕਦੋਂ ਜੇਲ੍ਹ ਵਾਲੇ ਸਾਨੂੰ ਫਾਂਸੀ ਦੇ ਲਈ ਲੈਣ ਆਉਂਦੇ ਹਨ ਅਤੇ ਜਦੋਂ ਸਾਨੂੰ ਫਾਂਸੀ ਜਲਾਦ ਵੱਲੋਂ ਲਾਈ ਜਾਵੇਗੀ ਅਸੀਂ ਉਹਨਾਂ ਜਲਾਦਾਂ ਦਾ ਮੂੰਹ ਮਿੱਠਾ ਬੂੰਦੀ ਦੇ ਨਾਲ ਕਰਾਵਾਂਗੇ ਅਤੇ ਬੂੰਦੀ ਵੀ ਉਹ ਆਪਣੇ ਨਾਲ ਲੈ ਕੇ ਗਏ। ਦੇਖੋ ਉਸ ਇਤਿਹਾਸ ਨੂੰ ਦੁਹਰਾਉਣ ਵਾਲੇ, ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ, ਅੱਜ ਅਸੀਂ ਆਪਣਾ ਇਤਿਹਾਸ ਭੁੱਲਦੇ ਜਾ ਰਹੇ ਹਾਂ ਕਿ ਕਿੰਨਾ ਮਾਣਮੱਤਾ ਸਾਡਾ ਇਤਿਹਾਸ ਸੀ। ਉਸੇ ਤਰ੍ਹਾਂ ਹੀ ਪਰਿਵਾਰਾਂ ਨੇ ਇਹ ਕੀਤਾ ਜਦੋਂ ਹਰਜਿੰਦਰ ਸਿੰਘ ਜਿੰਦਾ ਅਤੇ ਸੁਖਦੇਵ ਸਿੰਘ ਸੁੱਖਾ ਨੂੰ ਸਵੇਰੇ ਉੱਥੋਂ ਜੇਲ੍ਹ ਦੇ ਵਿੱਚੋਂ ਲੈਣ ਆਏ ਅਤੇ ਭਾਈ ਨਿਰਮਲ ਸਿੰਘ ਜੀ ਨਿੰਮਾ ਜੋ ਇਸ ਟਾਈਮ ਆਪਣੇ ਪਿੰਡ ਹਨ ਉਹ ਵੀ ਉਸ ਕੇਸ ਦੇ ਵਿੱਚ ਉਹਨਾਂ ਦੇ ਨਾਲ ਉਸ ਜੇਲ੍ਹ ਵਿੱਚ ਸਨ ਅਤੇ ਉਹਨਾਂ ਨੇ ਦੱਸਿਆ ਕਿ ਵੀਰ ਜਕਾਰੇ ਆਉਂਦੇ ਜਾ ਰਹੇ ਸਨ ਅਤੇ ਜਿੰਨੀ ਦੇਰ ਤੱਕ ਮੈਨੂੰ ਆਵਾਜ਼ ਸੁਣਦੀ ਰਹੀ ਮੈਂ ਵੀ ਉਹਨਾਂ ਦੇ ਜਕਾਰਿਆਂ ਦੇ ਵਿੱਚ ਸ਼ਾਮਿਲ ਹੋਇਆ। ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਉਪਰੰਤ ਪੁਲਿਸ ਉਹਨਾਂ ਦੀਆਂ ਲਾਸ਼ਾਂ ਤੋਂ ਵੀ ਇੰਨੀ ਭੈ ਭੀਲ ਸੀ ਕਿ ਜਿੱਥੇ ਦੋਨਾਂ ਵੀਰਾਂ ਦੇ ਪਰਿਵਾਰ ਠਹਿਰੇ ਹੋਏ ਸੀ ਉਸ ਗੁਰਦੁਆਰੇ ਜਾ ਕੇ ਪਰਿਵਾਰ ਦੇ ਕੋਲੋਂ ਜੋ ਉਹਨਾਂ ਦੇ ਅੰਤਮ ਸੰਸਕਾਰ ਦੇ ਕੱਪੜੇ ਸੀ ਜਾਂ ਹੋਰ ਸਮੱਗਰੀ ਸੀ ਲੈਣ ਦੀ ਕੋਸ਼ਿਸ਼ ਕੀਤੀ ਗਈ ਪਰ ਪਰਿਵਾਰ ਵੱਲੋਂ ਸਖ਼ਤ ਵਿਰੋਧ ਦੇ ਕਾਰਨ ਉਹ ਲੈ ਨਹੀਂ ਸਕੇ ਅਤੇ ਉਸ ਥਾਂ ਤੋਂ ਪੂਨੇ ਤੋਂ ਥੋੜ੍ਹੀ ਜੇਲ੍ਹ ਤੋਂ ਦੂਰ ਇੱਕ ਸੁੰਨਸਾਨ ਜਗ੍ਹਾ ਉੱਥੇ ਪਰਿਵਾਰਾਂ ਨੂੰ ਖੜਿਆ ਗਿਆ। ਪੁਲਿਸ ਦੀ ਕਸਟਡੀ ਦੇ ਵਿੱਚ ਉਹਨਾਂ ਦੋਨਾਂ ਵੀਰਾਂ ਦੀਆਂ ਲਾਸ਼ਾਂ ਜੋ ਲੈ ਕੇ ਉੱਥੇ ਆਉਂਦੀਆਂ ਅਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਜਿਹੜੇ ਉਹਨਾਂ ਦੀਆਂ ਅਸਥੀਆਂ ਸਨ
ਉਹ ਵੀ ਪਰਿਵਾਰ ਨੂੰ ਉਹਨਾਂ ਨੇ ਨਹੀਂ ਦਿੱਤੀਆਂ। ਪਰਿਵਾਰਾਂ ਨੇ ਹਮੇਸ਼ਾ ਹੀ ਉਹਨਾਂ ਦੇ ਕਹੇ ਹੋਏ ਬੋਲ ਪਗਾਏ ਹਨ ਤੇ ਕੌਮ ਦੇ ਨਾਲ ਮਾਤਾ ਗੁਰਨਾਮ ਕੌਰ ਜੀ ਕੁਝ ਸਾਲ ਪਹਿਲਾਂ ਜੋ ਚੜ੍ਹਾਈ ਕਰ ਗਏ ਸਨ, ਭਾਈ ਸੁਖਦੇਵ ਸਿੰਘ ਜੀ ਸੁੱਖਾਂ ਦੇ ਮਾਤਾ ਸਰਜੀਤ ਕੌਰ ਜੀ ਜੋ ਕਿ ਇਸੇ ਸਾਲ ਹੀ ਅਗਸਤ ਦੇ ਵਿੱਚ ਚੜ੍ਹਾਈ ਕਰ ਗਏ ਹਨ, ਧੰਨ ਹਨ ਉਹ ਮਾਵਾਂ। ਅੱਜ ਅਸੀਂ ਜਿੱਥੇ ਭਾਈ ਹਰਜਿੰਦਰ ਸਿੰਘ ਜਿੰਦਾ ਅਤੇ ਭਾਈ ਸੁਖਦੇਵ ਸਿੰਘ ਸੁੱਖਾਂ ਨੂੰ ਯਾਦ ਕਰ ਰਹੇ ਹਾਂ, ਅੱਜ ਅਸੀਂ ਉੱਥੇ ਮਾਤਾ ਸਰਜੀਤ ਕੌਰ ਨੂੰ ਵੀ ਯਾਦ ਕਰ ਰਹੇ ਹਾਂ। ਬਹੁਤ ਵਿਰਲੀਆਂ ਅਜਿਹੀਆਂ ਕੁੱਖਾਂ ਹੁੰਦੀਆਂ ਹਨ ਜੋ ਅਜਿਹੇ ਸੂਰਮਿਆਂ ਨੂੰ ਜਨਮ ਦਿੰਦੀਆਂ ਹਨ ਜੋ ਆਪਣਾ ਇਤਿਹਾਸ ਦੁਹਰਾਉਂਦੀਆਂ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਸਿੱਖਾਂ ਦਾ ਜੋ ਮਾਨਵਤਾ ਇਤਿਹਾਸ ਹੈ, ਸਰਕਾਰਾਂ ਵੱਲੋਂ ਇਸ ਨੂੰ ਹਮੇਸ਼ਾ ਹੀ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ। 84 ਦਾ ਹਮਲਾ, 84 ਦੇ ਵਿੱਚ ਸਾਡੀ ਨਸਲ ਕੁਛੀ, ਉਸ ਤੋਂ ਬਾਅਦ ਸਾਡੇ ਵੀਰਾਂ ਨੂੰ ਫੜ ਕੇ ਪੁਲਾਂ ਦੇ ਉੱਤੇ ਝੂਠੇ ਮੁਕਾਬਲਿਆਂ ਦੇ ਵਿੱਚ ਖਤਮ ਕਰਨਾ, ਸਾਡੀਆਂ ਭੈਣਾਂ ਨੂੰ ਥਾਣਿਆਂ ਦੇ ਵਿੱਚ ਜਾ ਕੇ ਨਿਰਵਸਤਰ ਕਰਨਾ ਅਤੇ ਇਸੇ ਹੀ ਚਾਲ ਦੇ ਅਧੀਨ ਸਾਡੇ ਉੱਥੇ ਜਿਹੜੀ ਬੇਰੁਜ਼ਗਾਰੀ ਹੈ ਉਸਨੂੰ ਪੈਦਾ ਕਰਨਾ, ਲੋਕਾਂ ਨੂੰ ਰੁਜ਼ਗਾਰ ਨਾ ਮਿਲਣਾ, ਲੋਕਾਂ ਦਾ ਬਾਹਰ ਆਉਣਾ ਅਤੇ ਉਸ ਪੰਜਾਬ ਦੇ ਅਜਾੜੇ ਦੇ ਜਿਹੜੇ ਮਨਸੂਬੇ ਹਨ ਇਹ ਬੜੇ ਚਿਰ ਤੋਂ ਜਿਹੜੇ ਬਣਾਏ ਜਾ ਰਹੇ ਹਨ ਅਤੇ ਉਸ ਮਨਸੂਬੇ ਨੂੰ ਹੋਰ ਅੱਗੇ ਖੜਦਿਆਂ ਹੋਰ ਕਿਸਾਨਾਂ ਦੇ ਉੱਪਰ ਇਹ ਜਿਹੜਾ ਹਮਲਾ ਕੀਤਾ ਗਿਆ ਹੈ, ਸਾਡੀ ਉੱਥੇ ਪੰਜਾਬ ਤੋਂ ਜੜ੍ਹਾਂ ਪੁੱਟਣ ਵਾਲੀ ਗੱਲ ਹੈ। ਅੱਜ ਉਹ ਚਾਹੁੰਦੇ ਹਨ ਕਿ ਜਿਹੜੇ ਸਿੱਖ ਹਨ ਉਹ ਪੰਜਾਬ ਛੱਡ ਕੇ ਦੂਰ ਚਲੇ ਜਾਣ, ਕਿ ਇੱਥੋਂ ਮੁੜ ਕੇ ਕੋਈ ਵੀ ਅਜਿਹਾ ਸੰਘਰਸ਼, ਅਜਿਹੀ ਮੂਵਮੈਂਟ ਜਿਹੜੀ ਨਾ ਹੋ ਸਕੇ। ਸੋ ਉਸ ਚੀਜ਼ ਦਾ ਸਾਨੂੰ ਪੂਰਾ ਖਿਆਲ ਰੱਖਣਾ ਚਾਹੀਦਾ ਹੈ, ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਅਤੇ ਸਿੱਖੀ ਸਿਧਾਂਤਾਂ ਨੂੰ, ਸਿੱਖੀ ਸਰੂਪ ਨੂੰ ਅਤੇ ਜੋ ਸਾਡੀ ਮਾਣ ਮਰਿਆਦਾ ਹੈ ਉਸ ਦੇ ਉੱਪਰ ਸਾਨੂੰ ਡਟ ਕੇ ਪਹਿਰਾ ਦੇਣਾ ਚਾਹੀਦਾ ਹੈ। ਬੱਚਿਆਂ ਨੂੰ ਘਰਾਂ ਦੇ ਵਿੱਚ ਸਿੱਖੀ ਦੇ ਬਾਰੇ, ਸਿੱਖੀ ਸਿਧਾਂਤਾਂ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਸਾਡਾ ਦੱਸਣਾ ਫਰਜ਼ ਹੈ। ਸੋ ਉਹਨਾਂ ਸ਼ਹੀਦਾਂ ਨੂੰ ਸਾਡੀ ਇਹੋ ਹੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲੀਏ, ਉਹਨਾਂ ਨੂੰ ਹਮੇਸ਼ਾ ਯਾਦ ਰੱਖੀਏ। ਜੋ ਸਾਡੇ ਪਰਿਵਾਰ ਇੰਡੀਆ ਦੇ ਵਿੱਚ ਹਨ ਉਹਨਾਂ ਦੀ ਵੀ ਅਸੀਂ ਜਦੋਂ ਆਪਣੇ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਜ਼ਰੂਰ ਉਹਨਾਂ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਆਈਏ। ਜ਼ਰੂਰੀ ਨਹੀਂ ਕਿ ਉਹ ਪਰਿਵਾਰ ਤੁਹਾਡੇ ਕੋਲੋਂ ਕੁਛ ਮੰਗਦੇ ਹਨ, ਪਰ ਤੁਹਾਡਾ ਮਿਲਣਾ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਮਾਣ ਹੈ। ਜ਼ਰੂਰ ਮਿਲ ਕੇ ਆਇਆ ਕਰੋ ਜਿਹੜੇ ਮੇਰੇ ਵੀਰ ਪੰਜਾਬ ਜਾਂਦੇ ਹਨ। ਸੋ ਸਾਡੀ ਜੋ ਵੀ ਇਸ ਸਾਲ ਜੋ ਸਿੱਖ ਫੈਡਰੇਸ਼ਨ ਫਰਾਂਸ ਅਤੇ ਇੰਟਰਨੈਸ਼ਨਲ ਸਿੱਖ ਕੌਂਸਲ ਫਰਾਂਸ ਵੱਲੋਂ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ ਅਤੇ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਸੀ, ਪਰ ਇਸ ਕੀ ਕੋਵਿਡ ਦੇ ਕਰਕੇ ਅਸੀਂ ਬਾਹਰੋਂ ਕੋਈ ਜਥਾ ਨਹੀਂ ਮਿਲਾ ਸਕੇ। ਸੋ ਫਿਰ ਵੀ ਅਸੀਂ ਪਰਿਵਾਰਾਂ ਦਾ, ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਹਾਜ਼ਰੀ ਭਰ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ ਅਤੇ ਉਹਨਾਂ ਦੇ ਨਾਲ ਆਪਣੀ ਸਾਂਝ ਨੂੰ ਦੁਹਰਾਇਆ ਹੈ। ਸੋ ਇਸ ਦੇ ਨਾਲ ਹੀ ਅਸੀਂ ਇੱਕ ਵਾਰ ਫਿਰ ਮਾਤਾ ਜੀ ਸਰਜੀਤ ਕੌਰ, ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ ਅਤੇ ਅਨੇਕਾਂ ਹੋਰ ਸ਼ਹੀਦ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕੀਤਾ, ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਹੈ। ਸੋ ਉਹਨਾਂ ਨੂੰ ਸਾਡੀ ਇਹ ਸ਼ਰਧਾਂਜਲੀ ਹੋਵੇਗੀ। ਇਸ ਦੇ ਨਾਲ ਹੀ ਇੱਕ ਦੋ ਬੇਨਤੀਆਂ, ਇੱਕ ਤਾਂ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਪਿਛਲੇ ਹਫ਼ਤੇ ਜਦੋਂ ਆਪਾਂ ਸਮੂਹ ਸੰਗਤਾਂ ਨੇ ਉਹ ਕਿਸਾਨਾਂ ਦੇ ਵਿਰੁੱਧ ਜੋ ਬਿੱਲ ਪਾਸ ਹੋਇਆ ਹੈ ਉਸ ਦੇ ਵਿਰੋਧ ਦੇ ਵਿੱਚ ਮੁਜ਼ਾਹਰਾ ਕੀਤਾ, ਰੋਸ ਮੁਜ਼ਾਹਰਾ, ਉਸ ਦੇ ਵਿੱਚ ਤੁਸੀਂ ਸਾਰਿਆਂ ਨੇ ਬਹੁਤ ਹੀ ਤਨ ਮਨ ਧਨ ਦੇ ਨਾਲ ਸਹਿਯੋਗ ਦਿੱਤਾ ਹੈ, ਉਸ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕੋਟਨ ਕੋਟ ਧੰਨਵਾਦੀ ਹਾਂ ਕਿ ਤੁਸੀਂ ਉਸੇ, ਕਿਉਂਕਿ ਸਾਡਾ ਇਹ ਫਰਜ਼ ਬਣਦਾ ਹੈ, ਸਾਡੇ ਹੀ ਭੈਣ ਭਰਾ ਉੱਥੇ ਹਨ ਜਿਨ੍ਹਾਂ ਨੂੰ ਉਜਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਸਾਡੀਆਂ ਜ਼ਮੀਨ ਜਾਇਦਾਦਾਂ ਉੱਥੇ ਹਨ
एक लंबा विषय है कि क्यों अजिहा कुछ किया जा रहा है। गल साडी होंद नूं खत्म करन दी है ते होंद नूं बचाउण दे लई बहादुर पंजाबी कुछ भी कर सकते हैं, यह इतिहास जानता है। सो इस दे नाल ही एक होर बेनती है कि जिस तरह कोविड दिनों दिन बहुत ही पैर पसार रहा है, संतां गुरद्वारा साहब दर्शन करवा आउंदियां हन, बहुत ही जी आयां नूं, पर अपना अपना मास्क जरूर पा के आउण, संगत दे विच बैठ के भी आपां मास्क पा के रखणे हन। ये जरूरी बेनती है कि क्योंकि अपनी जिथे असीं गुरु घर आ के गुरु दे दर्शन कर रहे हैं उत्थे अपनी सेहत की भी सुरक्षा रखनी है। सो साडे कोल बहुत सारिया जथेबंदियां दे पतवंते जो टाइम टाइम ते कौम दे लई हर टाइम अगे हो के पहरा देंदे हन, वह भी इत्थे पहुँचे हैं। सारिया ही पंथक जथेबंदियां दा समूह सत संगत दा अते समूह भैणां दा जिन्हां ने दो तीन दिन तो लगातार लंगरां दे विच सेवावां भी कीतियां हन। असी सिख फैडरेशन फ्रांस ते इंटरनेशनल सिख कौंसल फ्रांस वालों तहे दिलों धन्नवादी हाँ ते समूह पंथक जथेबंदियां वालों असी समूह उन्हां वीरां नूं श्रद्धा दे फुल भी भेट करदे हाँ। सो कोविड करके असी सारे बुलारियां नूं टाइम नहीं दे सकते, सो हुण इसे तरह ही कीर्तन चलेंगे, उपरंत भोग पैणगे। इस दे नाल ही दास वालों बोलदिआं होइआं कोई लफज गलत बोल हो गया होवे ते दास खिमा दा जाचक है, वाहिगुरु जी का खालसा वाहिगुरु जी की Thank you.
जग कारण सृष्ट उबारण मम प्रतपारण जयते गंग संसार दो उबारण वास्ते पापियों का सर्वनाश करण वास्ते जयते गंग। श्री साहब जो गुरु गोबिंद सिंह महाराज जी ने सानू कृपान बख्शिश की तिस हथियारों की जय होवे जय ते गंग जिन्हां दे सदका राज भाग मिल सकते हैं। मालक ने उन्हां हथियारों की पूजा की है उन्हां शस्त्रां की पूजा की है जिन्हां दे अधीन राज हन। धर्म नूं बचाउण वास्ते धर्म नूं चराउण वास्ते सानू जिथे अध्यात्मक शक्ति गुरु ग्रंथ साहिब महाराज की बाणी बख्शिश करती है उत्थे गुरु गोबिंद सिंह महाराज का खंडे बाटे का बख्शिश किया अमृत साढ़े देह को ताकत बख्शिश करती है साढ़े आत्मा बलवान बनाती है साढ़े शक्ति भरती है तलवार चुकन की जुलम न लड़न की। मालक जी कहते हैं जय जय जग कारण सृष्ट उबारण मम प्रतपारण जय ते गंग। तो सदा गुरु गोबिंद सिंह महाराज जी के खालसे बनीए कोशिश करिए मालक का खंडे बट का अमृत छके सिंह सजिए जिन्हें सिंगा ने सिखी वास्ते अपना कुरबान किया आपा सिखी सरूप आके गुरु गोबिंद सिंह महाराज का खंडे बट का बख्शिश किया सब तो पहला अमृत छकीए गुरु महाराज के सिंह बनीए जो खालसे बन के असी भी उन्होंने योधिया वर्गे इस पाप का जुर्म का टाकरा करिए। साड़ी पहचान है दस्तार ते सिखी सरूप साढ़े केस साड़ी दस्तार साड़ा सिखी सरूप साड़ी पहचान है इसनों पहचान में आप बरकरार रखना है वध तो वध मालक का बख्शिश किया खंडे बाटे का अमृत छकीए जो सामने वैरियां दे इस रूप देखदियां ही जो जिगरा कंबदे हैं एक सिखी सरूप तैयार कर तैयार खालसा होवे गुरु गोबिंद सिंह महाराज जी का ताइयों आप इस जुलम के खिलाफ लड़ सकते हैं जी। Oh, my God.
Oh,
गुरसिखी बारीक है,
खंडे तार है ओ वालो निकी धर्म ते चलना गुरसिखी ते चलना तिखी तलवार दी धार ते चलन दे बराबर है। इते वाहिगुरु दी कृपा होए उस अकाल पुरख दी मेहर होए ता कोई उस धर्म दे मार्ग ते सच दे मार्ग ते चल सकता है। ऐसी कृपा गुरु महाराज ने सिंह सूरमे ते कीती जिन्हां दा आपां शहीदी पुरब मना रहे हाँ। शहीद भाई सुखदेव सिंह जी सुखा, शहीद भाई हरजिंदर सिंह जी जिंदा, ते अनेक ही जिन्हां ने अपनियां कुर्बानियां कीतियां धर्म दे राह चले तिखी तलवार ते चले अपनी जाना निशावर कर गए सानू सुख देने वास्ते पंथ दी चढ़दी कला वास्ते गुरु महाराज के हुक्म ते गुरु महाराज के आदेश से चलते हुए अपना आपा निशावर करके उन्हां सिंह सूरमे नूं आपा याद किया। मालक जी कृपा कर उन्हां दी यादां सदा सादे हिरदे विच इसे तरीके नाल जागदियां याद करदे रहिए तत्पर रहिए सिख पंथ दी चढ़दी कला वास्ते। सब तो पहला आपां सारे ही एकता दा प्रतीक बनीए, सारे एक हो जाइए, क्योंकि जद तक आपां खंड खंड बन के रहांगे सानूं इसे तरीके नाल तोड़दे रहणगे सरकारां जनूनी सरकारां। एक हो जावांगे तां किसी दी हिम्मत नहीं कोई सानूं हरा जावे। सारे एक बनीए, खंड खंड ना हो गए, एक बने एक विच ताकत। गुरु महाराज की बख्शिश, गुरु महाराज के छत्र छाया हेठ होके एक होके आपा इस जुलम का टाकरा करिए जी। सभना नाम दान चढ़दी कला बख्शन मालक जी, दरकर की सेवा सिमरन बनकी दात बख्शन, खालसा पंथ की चढ़दी कला बख्शन महाराज जी। सो कीर्तन की समाप्ति है जी, आओ आनंद साहब का पाठ रल मिलकर सभन करिए जी।
नानक ते मुख जिने